श्लोक लालच झूठ विकार मोह व्यापत मूढ़े अंध लाग परे दुर्गंध स्यों नानक माया बंद पौड़ी लल्ला लपट बिखै रस राते अहंग बुद्ध माया मदमाते या माया में जन्मे मरना ज्यों ज्यों हुकुम तिवे त्यों करना को ऊन न को पूरा को सुगर न को मूरा जित जित लावो तित तित लगना नानक ठाकुर सदा अलिपना वाहिगुरु जी का खालसा वाहिगुरु जी की फतेह। दास ने पिछले श्लोक दी विचार शुरू करन तो पहला कुछ बेनतियां कीतियां सन कि बाणी दी विचार करन दे नाल सहजे सहजे ये सारियां गल्लां समझ विच आउंदियां, पर जे विचार ना कीती जाए फिर मन विच कई तरह दे किंतु परंतु पैदा होंदे। जिमें कि अज देखण विच आया कि लोग ये कहिंदे हन जी बाणी विच लिखिया है कि रब जिहड़े पासे लाउंदा जीव लग जांदे, साडा की कसूर है, उन्हें लाया ही इस पासे। देखो महाराज सच्चे पातशाह कहिंदे ने दो तरह के लोग हैं, एक मूर्ख हैं एक सियाने हैं। जिहड़े भाई चंगी संगत विच बैठते हैं उन्हां नूं चंगी मत मिलदी है, चंगे विचार मिलते हैं, रोज़ जपजी साहिब च पढ़ते हैं, मत विच रतन जवाहर माणिक। जे एक गुर की सिख सुनी, जिहड़े गुरु की सिख्या नूं सुन के समझदे मनदे विचारदे उन्हां दी मत विच भगती ज्ञान विराग आदिक दैवी गुण पैदा हो जांदे, पर जिहड़े मूर्ख लोग ने वह सुनते ही नहीं, वह इस पासे तुरते ही नहीं, फिर नतीजा की निकलना? लालच झूठ विकार मोह व्यापत मूढ़े अंध। इहो जिहे मूर्खां नूं अग्ञानियां नूं ये सारियां चीज़ां घेर लैंदियां, वह लालच वसी हो के झूठ भी बोलते हैं, सौ गुरु की चुक लेंदे ने, सौ वाहगुरु की चुक लेंदे, पर झूठ बोल के कठी कीती हुई माया नाल फिर वो विकार करते ने, फिर उस माया दे मोह विच फस जाते और उन्हां नूं फिर निकलना भी मुश्किल हो जाता। लालच झूठ विकार मोह व्यापत मूढ़े अंध लाग परे दुर्गंध स्यों नानक माया बंद। ते जिन्हां नूं माया दे बंधन पै जांदे ने फिर वो लाग परे दुर्गंध स्यों, दुर्गंध शब्द तुसीं जाणदे जिथों बदबू आउंदी होवे, जिहदी भैड़ी वाशना होवे उहनूं दुर्गंध कहिंदे, फिर वो विशे विकारां विच खचत हो जांदे। उहनां नूं समझाउणा रोकना वरजना प्रेरना बड़ा औखा हो जाता। मैं जीवन में देखा कि जिहड़े बंदे नशा कर लेंदे उन्हां नूं नशा कीतियां उपदेश करो वो तुहाडे गल नूं पैणगे, वो तुहानूं उल्टे पुल्टे जवाब देणगे, पर हाँ जदों किसी सूफी नूं सहज अवस्था विच गल करो वो मनण लई तैयार हो जाते। महाराज सच्चे पातशाह ठीक कहिंदे ने इह मूर्खां दी निशानी है कि लालच झूठ विकार मोह व्यापत मूढ़े अंध लाग परे दुर्गंध स्यों नानक माया बंद। वो फिर माया दे बंधना विच बच जाते, उन्होंने पिछे मुड़ना बड़ा मुश्किल हो जाता क्योंकि उन्होंने माती मारी जाती। आ रोज़ अखबारों में पढ़ते हाँ नशे की प्राप्ति लई
ਆਪਣੀਆਂ ਪਤਨੀਆਂ ਨਾਲ ਡੰਗ ਸੋਟਾ ਕਰਦੇ ਨੇ, ਕਈ ਤਾਂ ਨਸ਼ਿਆਂ ਵਿੱਚ ਉਹਨਾਂ ਦੇ ਗਲ ਵੱਢ ਦਿੰਦੇ ਨੇ, ਕੁਹਾੜੀਆਂ ਮਾਰ ਕੇ ਕਤਲ ਕਰ ਦਿੰਦੇ, ਭਾਵੇਂ ਫਿਰ ਸਾਰੀ ਉਮਰ ਜੇਲ੍ਹਾਂ ਵਿੱਚ ਸਿੱਖਾਂ ਦੇ ਓਹਲੇ ਬੈਠੇ ਨੇ। ਭਾਵ ਕਹਿਣ ਤੋਂ ਉਸ ਵੇਲੇ ਉਹ ਨਸ਼ੇ ਦੇ ਅਧੀਨ ਹੋ ਕੇ ਗਲਤ ਤੋਂ ਗਲਤ ਕੰਮ, ਆਹ ਕੱਲ੍ਹ ਪਰਸੋਂ ਦੀ ਖਬਰ ਹੈ, ਪੈਸੇ ਨਾ ਮਿਲਣ 'ਤੇ ਨਸ਼ੇੜੀ ਨੇ ਆਪਣੇ ਪਿਤਾ ਦਾ ਹੀ ਗਲ ਵੱਢ ਦਿੱਤਾ। ਮੇਰਾ ਕਹਿਣ ਦਾ ਮਤਲਬ ਇਹ ਕਦੋਂ ਹੁੰਦਾ ਹੈ, ਜਦੋਂ ਇਹਨਾਂ ਵਿਕਾਰਾਂ ਦੇ ਬੰਧਨਾਂ ਵਿੱਚ ਮਨੁੱਖ ਫਸ ਜਾਂਦਾ, ਫਿਰ ਉਹਨੂੰ ਮੂਰਖ ਹੀ ਕਿਹਾ ਜਾਏਗਾ, ਸਿਆਣਾ ਤਾਂ ਕੋਈ ਕਹਿ ਨਹੀਂ ਸਕਦਾ। ਤੋ ਲਾਲਚ ਝੂਠ ਵਿਕਾਰ ਮੋਹ ਵਿਆਪਤ ਮੂੜੇ ਅੰਧ, ਮੈਂ ਤਾਂ ਐਸੇ ਐਸੇ ਨਸ਼ੇੜੀ ਦੇਖੇ ਨੇ ਜਿਹੜੇ ਘਰ ਦੇ ਭਾਂਡੇ ਵੇਚ ਦਿੰਦੇ ਨੇ, ਘਰ ਦੇ ਇਸਤਰੀਆਂ ਦੇ ਗਹਿਣੇ ਵੇਚ ਦਿੰਦੇ ਨੇ, ਘਰ ਵੀ ਗਵਾ ਦਿੰਦੇ ਨੇ। ਨਸ਼ਾ ਤਾਂ ਕੋਈ ਵੀ ਜਿਹੜਾ ਮਾੜਾ ਹੈ, ਪਰ ਅੱਜ ਸਾਰਾ ਸਾਡਾ ਪੰਜਾਬ ਅਤੇ ਪੰਜਾਬ ਦੀ ਜਵਾਨੀ ਨਸ਼ਿਆਂ ਵਿੱਚ ਗਲ ਗਲ ਖੁੱਭ ਗਈ। ਸਰਕਾਰਾਂ ਵੀ ਝੂਠੀ ਮੂਠੀ ਪ੍ਰਚਾਰ ਕਰੀ ਜਾਂਦੀਆਂ ਨੇ, ਪਰ ਨਾਲ ਹੀ ਠੇਕੇ ਵੀ ਖੋਲ੍ਹੀ ਜਾਂਦੀਆਂ। ਇੱਕ ਇੱਕ ਪਿੰਡ ਦੇ ਚਾਰ ਰਸਤੇ ਨੇ ਅਤੇ ਚੌਵਾਂ 'ਤੇ ਠੇਕੇ ਨੇ, ਵੀ ਕੋਈ ਘਰ ਖਾਲੀ ਜਾਏ ਹੀ ਨਾ। ਤੋ ਮਤਲਬ ਕਹਿਣ ਤੋਂ ਕਿ ਇਸ ਰੌ ਨੂੰ ਬਦਲਣ ਵਾਸਤੇ ਸਾਰਿਆਂ ਨੂੰ ਯਤਨ ਕਰਨਾ ਚਾਹੀਦਾ। ਗੁਰਬਾਣੀ ਆਪਣਾ ਰੋਲ ਅਦਾ ਕਰ ਰਹੀ ਹੈ, ਗੁਰਬਾਣੀ ਆਪਣੇ ਢੰਗ ਨਾਲ ਸਮਝਾ ਰਹੀ ਹੈ ਕਿ ਲਾਲਚ ਝੂਠ ਵਿਕਾਰ ਮੋਹ ਵਿਆਪਤ ਮੂੜੇ ਅੰਧ, ਲਾਗ ਪਰੇ ਦੁਰਗੰਧ ਸਿਉਂ, ਲਾਗ ਦੇ ਗੱਗੇ ਨੂੰ ਸਿਹਾਰੀ ਲੱਗ ਪੈਂਦੇ ਹਨ। ਭਾਵ ਨਸ਼ਿਆਂ ਵਿੱਚ ਵਿਕਾਰਾਂ ਵਿੱਚ ਲੱਗ ਕੇ ਕੀ ਨਹੀਂ ਕਰ ਸਕਦੇ, ਅਤੀ ਕਿਰਣਾਂ ਦੇ ਕੰਮ ਉਹ ਵੀ ਕਰ ਲੈਂਦੇ। ਹੁਣ ਤਾਂ ਹੋਰ ਖਤਰਨਾਕ ਬਾਤ ਹੈ ਕਿ ਨੌਜਵਾਨ ਬੱਚੀਆਂ ਸਕੂਲਾਂ ਕਾਲਜਾਂ ਵਿੱਚ ਪੜ੍ਹਨ ਵਾਲੀਆਂ ਵੀ ਨਸ਼ੇ ਕਰਨ ਲੱਗ ਪਈਆਂ, ਜਿਨ੍ਹਾਂ ਨੇ ਕੱਲ੍ਹ ਨੂੰ ਸੁਗੜ ਸੁਚੱਜੀਆਂ ਮਾਵਾਂ ਬਣਨਾ, ਉਹਨਾਂ ਨੇ ਜੇ ਨਸ਼ਿਆਂ ਦਾ ਪੱਲਾ ਫੜ ਲਿਆ, ਕੈਸੀ ਸੰਤਾਨ ਹੋਵੇਗੀ, ਕੈਸਾ ਸਾਡਾ ਸਮਾਜ ਹੋਵੇਗਾ। ਗੁਰਬਾਣੀ ਤਾਂ ਸਾਨੂੰ ਹਲੂਣਾ ਦੇ ਰਹੀ, ਲਾਲਚ ਝੂਠ ਵਿਕਾਰ ਮੋਹ ਵਿਆਪਤ ਮੂੜੇ ਅੰਧ, ਲਾਗ ਪਰੇ ਦੁਰਗੰਧ ਸਿਉ, ਨਾਨਕ ਮਾਇਆ ਬੰਦ, ਪੌੜੀ ਲੱਲਾ ਲਪਟ ਬਿਖੈ ਰਸ ਰਾਤੇ। ਲੱਲੇ ਅੱਖਰ ਦੁਆਰਾ ਮਹਾਰਾਜ ਸਿੱਖਿਆ ਦਿੰਦੇ ਨੇ, ਲਪਟ ਬਿਖੈ ਰਸ ਰਾਤੇ, ਜਿਹੜੇ ਇਹਨਾਂ ਵਿਸ਼ੇ ਵਿਕਾਰਾਂ ਦੇ ਰਸ ਵਿੱਚ ਰੱਤੇ ਗਏ, ਲੰਘੇ ਗਏ। ਲਪਟ ਦਾ ਮਤਲਬ ਹੈ ਉਹਦੇ 'ਚ ਲਿਪਾਏਮਾਨ ਹੋ ਗਏ, ਉਹਨਾਂ ਉੱਤੇ ਇਹ ਫਿਰ ਵਿਸ਼ੇ ਵਿਕਾਰ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਜਾਂਦੇ, ਫਿਰ ਉਹਨਾਂ ਦੀ ਸੋਝੀ ਮਤ ਖਤਮ ਹੋ ਜਾਂਦੀ। ਮਹਾਰਾਜ ਤਾਂ ਵਾਰ ਵਾਰ ਕਹਿੰਦੇ, ਜਿਹੜੇ ਇਹਨਾਂ ਨਸ਼ਿਆਂ ਨੂੰ ਵਰਤਦੇ ਹਨ ਉਹਨਾਂ ਦੀ ਮਤ ਮਾਰੀ ਜਾਂਦੀ, ਉਹਨਾਂ ਦੀ ਸੋਚ ਖਤਮ ਹੋ ਜਾਂਦੀ, ਉਹਨਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਪਤਾ ਹੀ ਕੋਈ ਨਹੀਂ ਹੈ। ਲੱਲਾ ਲਪਟ ਬਿਖੈ ਰਸ ਰਾਤੇ, ਉਹ ਫਿਰ ਅਤ ਘਿਰਣਾ ਯੋਗ ਕੰਮ ਵੀ ਕਰ ਲੈਂਦੇ, ਭੈੜੇ ਤੋਂ ਭੈੜੇ ਕਰਤੱਵ ਵੀ ਕਰਦੇ। ਅਹੰਗ ਬੁੱਧ ਮਾਇਆ ਮਦ ਮਾਤੇ, ਅਤੇ ਜਿਹੜੇ ਮਾਇਆ ਦੇ ਮਦ ਵਿੱਚ ਮਾਤੇ ਮਸਤ ਹੋ ਜਾਂਦੇ, ਉਹਨਾਂ ਦੀ ਬੁੱਧੀ ਅਹੰਕਾਰ ਦੀ ਪਕੜ 'ਚ ਆ ਜਾਂਦੀ। ਉਹਨਾਂ ਨੂੰ ਜੇ ਕੋਈ ਸਮਝਾਉਣ ਦਾ ਯਤਨ ਕਰੇ ਅੱਗੋਂ ਉਹਦੇ ਵੀ ਗੱਲ ਨੂੰ ਪੈਂਦੇ, ਇੱਥੇ ਤੀਕਰ ਕਹਿ ਦਿੰਦੇ ਜੀ ਤੁਹਾਨੂੰ ਕੀ ਪਤਾ ਇਹਦਾ ਕੀ ਸਵਾਦ ਹੈ, ਤੁਸੀਂ ਤਾਂ ਪੀਤਾ ਹੀ ਨਹੀਂ, ਤੁਹਾਨੂੰ ਕੀ ਪਤਾ, ਦੱਸੋ। ਉਹ ਚੰਗੀ ਮਤ ਦੇਣ ਵਾਲਿਆਂ ਨੂੰ ਵੀ ਗਲਤ ਕਹਿੰਦੇ ਨੇ। ਤੋ ਲੱਲਾ ਲਪਟ ਬਿਖੈ ਰਸ ਰਾਤੇ, ਅਹੰਗ ਬੁੱਧ ਮਾਇਆ ਮਦ ਮਾਤੇ, ਇਹ ਮਾਇਆ ਮੈਂ ਜਨਮੈ ਮਰਨਾ। ਆਖਿਆ ਇਸ ਮਾਇਆ ਵਿੱਚ ਫਸ ਕੇ ਭੈੜੇ ਕੰਮ ਕਰਕੇ ਫਿਰ ਉਹਨਾਂ ਲਈ ਜੰਮਣ ਮਰਨ ਦਾ ਚੱਕਰ ਤਿਆਰ। ਪਰ ਪਾਤਸ਼ਾਹ ਕਹਿੰਦੇ ਨੇ ਇਹਨਾਂ ਜੀਵਾਂ ਦੇ ਵੱਸ ਵੀ ਕੁਝ ਨਹੀਂ, ਜਿਉਂ ਜਿਉਂ ਹੁਕਮ ਤਿਵੈ ਤਿਉਂ ਕਰਨਾ। ਇਹ ਜੀਵ ਹੁਕਮ ਦੇ ਬੱਧੇ ਹੋਏ ਉਵੇਂ ਉਵੇਂ ਕਰੀ ਜਾਂਦੇ ਆ। ਦੇਖੋ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਬਰੀ ਹੋ ਗਏ। ਬਹੁਤੇ ਲੋਕ ਮੈਂ ਕਹਿੰਦੇ ਸੁਣੇ ਨੇ, ਉਹ ਜੀ ਬਾਣੀ 'ਚ ਲਿਖਿਆ
ਜਿਵ ਜਿਵ ਹੁਕਮ ਤਿਵੇ ਤਿਵ ਕਾਰ, ਅਸੀਂ ਤਾਂ ਉਵੇਂ ਹੀ ਕਰ ਰਹੇ ਹਾਂ। ਪਰ ਨਹੀਂ, ਉਸ ਪੰਗਤੀ ਨੂੰ ਪੜ੍ਹਨ ਤੋਂ ਪਹਿਲਾਂ ਉਹਦੀ ਪਹਿਲੀ ਪੰਗਤੀ ਵੀ ਪੜ੍ਹੋ, ਉਹਦੀ ਅਗਲੀ ਪੰਗਤੀ ਵੀ ਪੜ੍ਹੋ, ਫਿਰ ਪਤਾ ਲੱਗੇ। ਇਹ ਜਿਹੜੀ ਬਿਰਤੀ ਹੈ ਕਿ ਆਪਣੇ ਸਵਾਲ ਨੂੰ ਜਾਂ ਆਪਣੇ ਸਵਾਰਥ ਨੂੰ ਜਾਂ ਆਪਣੇ ਮਤ ਨੂੰ ਹੱਲ ਕਰਨ ਵਾਸਤੇ ਅਸੀਂ ਗੁਰਬਾਣੀ ਦੀ ਗਲਤ ਵਰਤੋਂ ਕਰਦੇ। ਪਾਤਸ਼ਾਹ ਕਹਿੰਦੇ ਨੇ ਇਹ ਮਾਇਆ ਮੈਂ ਜਨਮ ਹੈ ਮਰਨਾ, ਭਾਈ ਇਸ ਮਾਇਆ ਵਿੱਚ ਫਸ ਕੇ ਤਾਂ ਜੰਮਣ ਮਨ ਦਾ ਚੱਕਰ ਪਵੇਗਾ। ਇਹ ਠੀਕ ਹੈ ਕਿ ਪਰਮਾਤਮਾ ਨੇ ਇਹ ਰਚਨਾ ਰਚੀ ਹੈ, ਪਰਮਾਤਮਾ ਨੇ ਇਹਨਾਂ ਜੀਵਾਂ ਨੂੰ ਵੱਖ ਵੱਖ ਕੰਮਾਂ ਕਿੱਤਿਆਂ ਵਿੱਚ ਲਾਇਆ, ਪਰ ਇਸ ਦਾ ਮਤਲਬ ਇਹ ਨਹੀਂ ਕਿ ਜੇ ਅਸੀਂ ਸਾਈਨ ਬੋਰਡ ਪੜ੍ਹੀਏ ਹੀ ਨਾ। ਲਿਖਿਆ ਕਿ ਇੱਥੇ ਖੂਹ ਹੈ, ਇੱਥੇ ਖਾਤਾ ਹੈ, ਇੱਧਰ ਜਾਓਗੇ ਡਿੱਗੋਗੇ ਮਰੋਗੇ, ਅਤੇ ਬਿਨਾਂ ਪੜ੍ਹੇ ਤੋਂ ਧਿਆਨ ਕੀਤੇ ਤੋਂ ਛਾਲ ਮਾਰੋ, ਫਿਰ ਕੀ ਹੋਵੇ। ਤੋ ਮਹਾਰਾਜ ਕਹਿੰਦੇ ਨੇ ਇਹ ਜੀਵ ਜਿਉਂ ਜਿਉਂ ਹੁਕਮ ਤਿਵੇ ਤਿਉਂ ਕਰਨਾ, ਭਾਈ ਉਸ ਮਾਲਕ ਦੀ ਐਸੀ ਰਚਨਾ ਹੈ, ਉਸ ਨੇ ਵੱਖ ਵੱਖ ਜੀਵਾਂ ਨੂੰ ਵੱਖ ਵੱਖ ਪਾਸੇ ਲਾ ਦਿੱਤਾ। ਕੋਉ ਊਨ ਨਾ ਕੋਉ ਪੂਰਾ, ਆਪਣੇ ਆਪ ਵਿੱਚ ਨਾ ਕੋਈ ਊਣਾ ਹੈ ਅਤੇ ਨਾ ਕੋਈ ਪੂਰਾ ਹੈ। ਕੋਈ ਆਖੇ ਜੀ ਮੈਂ ਪੂਰਾ ਹਾਂ, ਨਹੀਂ, ਪ੍ਰਭੂ ਦੀ ਕਿਰਪਾ ਬਿਨਾਂ ਕੋਈ ਪੂਰਾ ਨਹੀਂ, ਅਤੇ ਪ੍ਰਭੂ ਦੇ ਹੁਕਮ ਬਿਨਾਂ ਕੋਈ ਊਣਾ ਨਹੀਂ। ਕੋਉ ਸ਼ੁਗਰ ਨਾ ਕੋਉ ਮੂਹਰਾ, ਆਖਿਆ ਨਾ ਕੋਈ ਸਿਆਣਾ ਹੈ ਅਤੇ ਨਾ ਕੋਈ ਮੂਰਖ। ਭਾਵ ਕਹਿਣ ਤੋਂ ਕਿ ਉਸ ਪਰਮਾਤਮਾ ਨੇ ਇਹ ਰਚਨਾ ਹੀ ਐਸੀ ਰਚੀ, ਪਰ ਇਹਦੇ ਨਾਲ ਅਸੀਂ ਬਰੀ ਨਹੀਂ ਹੋ ਸਕਦੇ। ਜੋ ਗੁਰੂ ਮਹਾਰਾਜ ਨੇ ਸਾਨੂੰ ਪ੍ਰੇਰਨਾ ਕੀਤੀ ਉਹ 'ਚ ਕਹਿੰਦੇ ਨੇ ਭਾਈ ਮਾਨਸ ਭਰਿਆ ਆਣਿਆ, ਮਾਨਸ ਭਰਿਆ ਆਏ, ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ, ਨਾਨਕ ਐਸਾ ਮਦ ਮੂਲ ਨਾ ਪੀਚਈ, ਜੇ ਕਾ ਭਾਰ ਵਸਾਏ। ਭਾਈ ਇਹੋ ਜਿਹੇ ਨਸ਼ਿਆਂ ਦੀ ਵਰਤੋਂ ਨਾ ਕਰੋ, ਜਿਸ ਦੀ ਵਰਤੋਂ ਕਰਨ ਨਾਲ ਤੁਹਾਡੀ ਮਤ ਮਾਰੀ ਜਾਏ। ਮੈਂ ਆਪਣੇ ਜੀਵਨ ਵਿੱਚ ਅਨੇਕਾਂ ਲੋਕਾਂ ਨੂੰ ਦੇਖਿਆ, ਜਦੋਂ ਉਹਨਾਂ ਨੇ ਨਸ਼ਾ ਨਹੀਂ ਕੀਤਾ ਹੁੰਦਾ, ਬੜੀਆਂ ਸਿਆਣੀਆਂ ਗੱਲਾਂ ਕਰਦੇ ਨੇ, ਬੜੀ ਮਰਿਆਦਾ ਦੀ ਗੱਲ ਕਰਦੇ ਨੇ, ਪਰ ਜਦੋਂ ਨਸ਼ੇ ਵਿੱਚ ਚੂਰ ਹੁੰਦੇ ਨੇ, ਫਿਰ ਉਹਨਾਂ ਦੀਆਂ ਹਰਕਤਾਂ ਕਿਹੋ ਜਿਹੀਆਂ ਹੁੰਦੀਆਂ ਨੇ ਬਿਆਨ ਨਹੀਂ ਕੀਤੀਆਂ ਜਾ ਸਕਦਾ। ਪਰ ਮਹਾਰਾਜ ਕਹਿੰਦੇ ਨੇ ਭਾਈ ਉਸ ਪਰਮਾਤਮਾ ਨੇ ਐਸੀ ਰਚਨਾ ਰਚੀ ਹੈ ਕਿ ਜਿਉਂ ਜਿਉਂ ਹੁਕਮ ਤਿਵੇ ਤਿਉਂ ਕਰਨਾ, ਕੋਉ ਊਨ ਨਾ ਕੋਉ ਪੂਰਾ, ਕੋਈ ਆਪਣੇ ਆਪ ਵਿੱਚ ਊਣਾ ਜਾਂ ਪੂਰਾ ਨਹੀਂ। ਕੋਉ ਸ਼ੁਗਰ ਨਾ ਕੋਉ ਮੂਰਾ, ਨਾ ਕੋਈ ਸਿਆਣਾ ਨਾ ਕੋਈ ਮੂਰਖ। ਪਰ ਉਸ ਵਾਹਿਗੁਰੂ ਅਕਾਲ ਪੁਰਖ ਨੇ ਇਹ ਐਸੀ ਰਚਨਾ ਰਚੀ ਹੈ, ਨੇਕੀ ਦੇ ਨਾਲ ਵਧੀ ਹੈ, ਚੰਗਿਆਈ ਦੇ ਨਾਲ ਬੁਰਿਆਈ ਹੈ, ਹਰ ਤਰ੍ਹਾਂ ਦੇ ਸੰਸਾਰ ਵਿੱਚ ਜੀਵ ਉਸਨੇ ਪੈਦਾ ਕੀਤੇ। ਜਿੱਤ ਜਿੱਤ ਲਾਵੋ ਤਿੱਤ ਤਿੱਤ ਲਗਨਾ, ਹੇ ਵਾਹਿਗੁਰੂ ਇਹ ਜੀਵ ਜਿਤਨੇ ਤੁਸੀਂ ਬਣਾਏ ਨੇ, ਜਿੱਧਰ ਜਿੱਧਰ ਇਹਨਾਂ ਨੂੰ ਲਾਉਂਦੇ ਹੋ ਉੱਧਰ ਲੱਗ ਜਾਂਦੇ। ਰੋਜ਼ ਅਸੀਂ ਪਾਠ ਕਰਦੇ ਹਾਂ, ਇੱਕ ਦਾਤੇ ਇੱਕ ਭੇਖਾਰੀ ਜੀ, ਸਭ ਤੇਰੇ ਚੋਜ ਵਿਡਾਣਾ, ਹੇ ਅਕਾਲ ਪੁਰਖ ਜੀ ਤੁਹਾਡੀ ਅਸਚਰਜ ਕੌਤ। ਪਰ ਉਹੀ ਗੱਲ ਜੋ ਮਹਾਰਾਜ ਨੇ ਆਰੰਭ 'ਚ ਕਹੀ ਹੈ, ਭਾਈ ਜਿਹੜੇ ਮੂਰਖ ਨੇ ਉਹ ਇਹਨਾਂ ਵਿਕਾਰਾਂ ਵਿੱਚ ਖਚਤ ਹੋ ਜਾਂਦੇ। ਇਹਦੇ ਲਈ ਅਸੀਂ ਸੋਚਾਂਗੇ ਵੀ ਇਹ ਗੱਲ ਹੁੰਦੀ ਕਿਉਂ ਹੈ। ਮਹਾਰਾਜ ਕਹਿੰਦੇ ਨੇ ਭਾਈ ਇਹ ਸੰਗਤ ਦਾ ਰੰਗ ਹੈ, ਜਿਹੜੇ ਚੰਗੀ ਸੰਗਤ ਕਰਦੇ ਨੇ, ਉਤਮ ਸੰਗਤ ਉਤਮ ਹੋਵੇ, ਗੁਣ ਕੋ ਧਾਵੇ ਅਵਗੁਣ ਧੋਵੇ। ਜਿਹੜੇ ਚੰਗੀ ਸੰਗਤ ਕਰਦੇ ਨੇ ਉਹ ਚੰਗੇ ਵਿਚਾਰਾਂ ਦੇ ਬਣ ਜਾਂਦੇ ਨੇ। ਦੇਖੋ ਸਾਡੇ ਸਾਹਮਣੇ ਉਹ ਸਮਾਜ ਨਜ਼ਰ ਦੇ ਵਿੱਚ ਲਿਆਓ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਿੱਥੇ ਕਿੱਥੇ ਗਏ, ਕਿਹਨਾਂ ਕਿਹਨਾਂ ਲੋਕਾਂ ਕੋਲ ਗਏ, ਪਹਿਲਾਂ ਉਹ ਕੀ ਸਨ ਅਤੇ ਗੁਰੂ ਜੀ ਦਾ ਬਚਨ ਮੰਨ ਕੇ ਉਹ ਕੀ ਬਣ ਗਏ।
ਇਸ ਵਾਸਤੇ ਸਾਨੂੰ ਚੰਗੀ ਸੰਗਤ ਤਾਂ ਕਰਨੀ ਚਾਹੀਦੀ, ਚੰਗੇ ਵਿਚਾਰ ਤਾਂ ਸੁਣਨੇ ਚਾਹੀਦੇ ਨੇ। ਇਹ ਠੀਕ ਹੈ ਕਿ ਪਰਮਾਤਮਾ ਨੇ ਰੰਗਾ ਰੰਗ ਦੁਨੀਆ ਬਣਾਈ, ਰੋਜ਼ ਪੜ੍ਹਦਿਆਂ ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਹ ਪਾਈ, ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ। ਆਖਿਆ ਜਿਤ ਜਿਤ ਲਾਵੋ ਤਿਤ ਤਿਤ ਲਗਨਾ। ਹੇ ਮਾਲਕ, ਇਹ ਸਾਰੀ ਖੇਡ ਤੁਸੀਂ ਆਪ ਰਚੀ, ਜਿਹੜੇ ਜਿਹੜੇ ਪਾਸੇ ਤੁਸੀਂ ਕਿਸੇ ਨੂੰ ਲਾ ਦਿੰਦੇ ਹੋ ਉਧਰ ਲੱਗ ਜਾਂਦੇ। ਨਾਨਕ ਠਾਕੁਰ ਸਦਾ ਅਲਿਪਨਾ, ਨਾਨਕ ਜੀ ਫਰਮਾਉਂਦੇ ਨੇ ਉਹ ਠਾਕੁਰ ਮਾਲਕ ਸੁਆਮੀ ਸਦਾ ਅਲਿਪਨਾ, ਲਿਪਾਇਮਾਨ ਨਹੀਂ ਹੁੰਦਾ, ਉਹ ਸਭ ਤੋਂ ਵੱਖਰਾ ਹੈ। ਬਿਰਖੈ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ। ਅਸਤਿ ਉਦੋਤ ਭਇਆ ਉੱਠ ਚੱਲੇ, ਜਿਉਂ ਜਿਉਂ ਔਧ ਵਿਆਣੀਆਂ। ਪਾਪ ਕਰਿੰਦੜ ਸਰ ਪਰ ਮੁੱਠੇ, ਅਜਰਾਈਲ ਫੜੇ ਫੜ ਕੁੱਠੇ। ਦੋਸਖ ਪਾਏ ਸਿਰਜਣਹਾਰੇ, ਲੇਖਾ ਮੰਗੈ ਬਾਣੀਆਂ। ਪਰ ਸਾਨੂੰ ਬਾਣੀ ਪੜ੍ਹ ਕੇ ਇਹ ਪ੍ਰੇਰਨਾ ਮਿਲਦੀ ਹੈ, ਭਾਈ ਸੁੱਖ ਦੇਣ ਵਾਲਾ ਮਾਰਗ ਕਿਹੜਾ ਹੈ, ਦੁੱਖ ਦੇਣ ਵਾਲਾ ਮਾਰਗ ਕਿਹੜਾ। ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਰ ਉਦਰਿਓ, ਗਨਕਾ ਹੂੰ ਗਤ ਪਾਈ। ਪੰਚਾਲੀ ਕੋ ਰਾਜ ਸਭਾ ਮੈਂ, ਰਾਮ ਨਾਮ ਸੁਧ ਆਈ। ਤਾ ਕੋ ਦੁਖ ਹਰਿਓ ਕਰੁਣਾ ਮੈਂ, ਆਪਣੀ ਪੈਜ ਬਢਾਈ। ਜੇ ਨਰ ਜਸ ਕਿਰਪਾ ਨਿਧਗਾਇਓ, ਤਾ ਕੋ ਭਇਓ ਸਹਾਈ। ਕਹੋ ਨਾਨਕ ਮੈਂ ਇਹੀ ਭਰੋਸੈ, ਗਹੀ ਆਨ ਸ਼ਰਨਾਈ। ਅਸੀਂ ਹਮੇਸ਼ਾ ਅਰਦਾਸ ਕਰੀਏ, ਹੇ ਸੱਚੇ ਪਾਤਸ਼ਾਹ, ਇਹ ਜੀਵ ਤੁਹਾਡੇ ਪੈਦਾ ਕੀਤੇ ਹੋਏ ਨੇ, ਤੁਸੀਂ ਹੀ ਇਹਨਾਂ ਨੂੰ ਇਸ ਖੇਡ ਵਿੱਚ ਲਾਇਆ, ਪਰ ਕਿਰਪਾ ਕਰੋ, ਸਾਨੂੰ ਚੰਗੀ ਸੰਗਤ ਬਖਸ਼ੋ। ਇਸੇ ਲਈ ਗੁਰੂ ਕਾ ਸਿੱਖ ਰੋਜ਼ ਅਰਦਾਸ ਕਰਦਾ, ਸਹੀ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚੇਤਾ ਆਵੇ, ਉਹਨਾਂ ਗੁਰਮੁਖਾਂ ਦੀ ਸੰਗਤ ਬਖਸ਼ੋ। ਮੈਂ ਤਾਂ ਪੁਰਾਤਨ ਬਜ਼ੁਰਗਾਂ ਨੂੰ ਦੇਖਿਆ, ਜਦੋਂ ਘਰੋਂ ਬਾਹਰ ਚੱਲਣ ਲੱਗਦੇ, ਜੋੜਾ ਪੈਰ ਵਿੱਚ ਪਾਉਂਦੇ ਅਤੇ ਉਹਨਾਂ ਦੇ ਮੂੰਹ ਵਿੱਚੋਂ ਇੱਕ ਬੋਲ ਨਿਕਲਦੇ ਸਨ, ਹੇ ਸੱਚਿਆ, ਹੇ ਮੇਰੇ ਮਾਲਕ, ਭਲੇ ਦੇ ਮੱਥੇ ਲਾਈ, ਚੰਗਿਆਂ ਦੀ ਸੰਗਤ ਕਰਾਈ। ਮਤਲਬ ਕੀ ਹੈ ਕਿ ਜੈਸੀ ਸੰਗਤ ਕਰਾਂਗੇ ਉਹੋ ਜਿਹਾ ਸਾਡੇ ਜੀਵਨ 'ਤੇ ਪ੍ਰਭਾਵ ਪਵੇ। ਕਬੀਰ ਜੀ ਤਾਂ ਵਾਰ ਵਾਰ ਕਹਿੰਦੇ ਨੇ, ਕਬੀਰ ਸੰਗਤ ਕਰੀਏ ਸਾਧ ਕੀ, ਦਿਨ ਦਿਨ ਦੂਨਾ ਹੇਤ, ਸਾਕਦ ਕਾਰੀ ਕਾਂਬਰੀ ਤੋਏ ਹੋਏ ਨਾ ਸੇਤ। ਆਖਿਆ ਸਦਾ ਚੰਗੇ ਪੁਰਸ਼ਾਂ ਦੀ ਸੰਗਤ ਕਰੋ, ਸਾਕਤਾਂ ਦੀ ਟੁੱਟੇ ਪੁਰਸ਼ਾਂ ਦੀ ਸੰਗਤ ਨਾ ਕਰੋ, ਉਹ ਤਾਂ ਕਾਲੀ ਕੰਬਲੀ ਵਰਗੇ ਹਨ। ਆਮ ਮੁਹਾਵਰਾ ਹੈ ਨਾ, ਕਾਲੇ ਕਦੇ ਨਾ ਹੋਮਣ ਬੱਗੇ, ਭਾਵੇਂ ਸੌ ਮਣ ਸਾਬਣ ਲੱਗੇ। ਇਹ ਜਿਹੜੇ ਸਾਕਤ ਨੇ, ਰੱਬ ਤੋਂ ਟੁੱਟੇ ਹੋਏ ਬੰਦੇ, ਉਹ ਤਾਂ ਕਾਲੀ ਕੰਬਲੀ ਵਰਗੇ ਨੇ, ਉਹਨਾਂ ਦਾ ਰੰਗ ਕਦੇ ਬਦਲ ਨਹੀਂ ਸਕਦੇ। ਪਰ ਜੇ ਚੰਗਿਆਂ ਦੀ ਸੰਗਤ ਕਰਾਂਗੇ, ਸਾਡੇ ਜੀਵਨ 'ਤੇ ਚੰਗਾ ਪ੍ਰਭਾਵ ਪਵੇਗਾ। ਇਸੇ ਲਈ ਗੁਰੂ ਪਾਤਸ਼ਾਹ ਕਹਿੰਦੇ, ਅਰਦਾਸ ਕਰੋ, ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਸੁਣ ਬੇਨਤੀ ਪ੍ਰਭ ਦੀਨ ਦਿਆਲਾ, ਸਾਧ ਗਾਵੇ ਗੁਣ ਸਦਾ ਰਸਾਲਾ। ਜੀਵਨ ਰੂਪ ਸਿਮਰਨ ਪ੍ਰਭ ਤੇਰਾ, ਜਿਸ ਕਿਰਪਾ ਕਰੇ ਬਸੈ ਤਿਸ ਨੇਰਾ। ਜਨ ਕੀ ਭੂਖ ਤੇਰਾ ਨਾਮ ਆਧਾਰ, ਤੂੰ ਦਾਤਾ ਪ੍ਰਭ ਦੇ ਮਨਹਾਰ। ਰਾਮ ਰਮਤ ਸੰਤਨ ਸੁਖ ਮਾਨਾ, ਨਾਨਕ ਦੇ ਮਨਹਾਰ ਸੁਜਾਨਾ। ਤੋ ਇਸ ਸਲੋਕ ਇਸ ਪੌੜੀ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਸਾਰਾ ਹੀ ਚਾਨਣ ਕਰ ਦਿੱਤਾ। ਆਖਿਆ ਲਾਲਚ
झूठ भिखार मोह व्यापत मूढ़े अंध लाग परे दुर्गंध स्यों नानक माया बंद पौड़ी लल्ला लपट बिखर रस राते आंग बुद्ध माया मद माते या माया में जन्मे मरना ज्यों ज्यों हुक्म तिवै त्यों करना को ऊन न को पूरा को सुगर न को मूरा जित जित लावो तित तित लगना नानक ठाकुर सदा अलिपना। आओ मालक दे चरणा विच अरदास करिए सानू चंगी संगत बख्शो भलियां दा मेल कराओ साडा ए मनुखा जीवन अजाई ना चला जाए। वाहिगुरु जी का खालसा वाहिगुरु जी की फतेह।